मैं हाँ चंचल मनोहर सिंह, तुसी देख रहे हो अमृत प्रसार चैनल। आप सब जी का बहुत बहुत स्वागत है। गल करदे हाँ, पंजाब कांग्रेस विच बड़ी खलबली मची हुई है ते बहुत सारे उन्हां दे साबका मंत्री जेड़े उन्हां दियां लत्तां कंबदियां जदों दा के साबका मंत्री भारत भूषण अशू नूं अरैसट कीता विजिलेंस ने ते उहदी इनक्वायरी होई है। अज उहनूं 16 अगस्त नूं केस रजिस्टर होया सी, अज पूरे 14-15 दिन होण वाले हन और उसका रिमांड भी वधी जा रहा है। इस नालों जिहड़ी ज़्यादा खतरनाक गल अशू लई हो रही है कि ईडी ने फाइलां मंगा लईआं तो पंजाब विजिलेंस डिपार्टमेंट ने उसकी जो कुछ हुण तक पुण छाण कीती है, इन्वेस्टिगेशन कीता है, उहदे विच जो लभदा आईआं उहदे कागज़ उन्होंने ईडी नूं भी संभाल दित्ते हन और जे ईडी उहदे ते केस रजिस्टर करेगी तां उसकी जिंदगी होर भी दुबर होण दी संभावना। उहदा कारण यह है कि उसने जो दोष लगे कि उसने जो धन दौलत इकट्ठी की है उसनू उन्हें विदेशों विच भेज के उत्थे इन्वेस्टमेंट की है ते ये निवेशक जेड़ा हेम सूद इहदे राहीं पैसा भेजा, इस पैसे नूं विदेशां च भेज दा काम करदे ने। ये चार्ज जिहड़ा ये रिश्वत नाल दौलत इकट्ठी करन नालों भी ज़्यादा सीरियस है कि तुसी देश दा धन दौलत विदेशों विच भेज के इनवैसट कर रहे हो। तो हुण जिहड़ी ईडी मनी लॉन्डरिंग दा केस शुरू करेगी उहदे विच आशुतोष नूं काफ़ी सवालों के जवाब देने पैणगे। उसने पंजाब विजिलेंस नूं कोई बहुता राह नहीं फड़ाया लेकिन पंजाब विजिलेंस ने उहदे आस पास दे उहदे पीए ते होर बंदियां तो जो इनफॉर्मेशन इकट्ठी कीती है उहदे पैसे इकट्ठे करन बारे अते उस नूं किस तरह उन्हें विदेशां च भेजिया उस आधार ते उन्होंने जिहड़ा इसकी काफ़ी घेराबंदी कर ली है। तो उहदे विच ये होया कि ये दो जिहड़े उहदे हैगे उहदे सहयोगी सी जिहड़े उन्हां दा लुकआउट जिहड़ा भी ऑर्डर इशू कर दिता गया उहदे विच उहदा पीए पंकज मल्होत्रा ते इंद्रजीत इंदी दो दे विरुद्ध लुकआउट नोटिस इशू किया गया तां जो वो विदेशों विच ना भज सके। तो हवाले राही जिहड़ी इन्नी वड्डी रकम बाहर भेजी है हेमत सूद दे राही, तो हेमत सूद दी भी इनक्वायरी जिहड़ी है वो थ्रू की जा रही। तो ये सारा कुछ विच जिहड़ा कांग्रसियां ने विजिलेंस दे दफ्तर अगे धरने दिते ते प्रोटेस्ट कीते उहदे नाल कांग्रेस दा पंजाब विच इमेज बहुत खराब होया कि पहले करप्शन कर ली फिर करप्शन करके उत्थे जिहड़े धरने दिते और इस धरने दे विरुद्ध कांग्रेस दा अंदरली जिहड़ी लड़ाई सी उह होर तिखी होगी जिस करके उन्होंने वक्रे वक्रे ग्रुप जिहड़े होर ज़्यादा एक दूजे के विरुद्ध हो गए। सुखपाल खैरा जो कि कांग्रेस सैल आल इंडिया कांग्रेस सैल के चेयरमैन हुणे ही कुछ दिन पहले राहुल गांधी ने उन्होंने नियुक्त किया, सोनिया गांधी ने, उन्होंने एक अखबार में स्टेटमेंट देती भी ये प्रोटेस्ट बंद करो तुसी जिहड़ी एनर्जी एक व्यक्ति नूं बचाण ते ला रहे हो प्रोटेस्ट कर रहे हो उस स्टेट दियां होर बहुत वड्डे मसले हैं जिन्हां बारे पर उहदे विच
ਜਿਹੜਾ ਗੱਲ ਸੀ ਐਮਪੀ ਬਿੱਟੂ, ਐਮਪੀ ਬਿੱਟੂ ਨੇ ਮਿਸਬਿਹੇਵ ਵੀ ਕੀਤਾ ਪੁਲਿਸ ਨਾਲ ਵੀ, ਉਹਨਾਂ ਨਾਲ ਧੱਕਾਮੁੱਕੀ ਵੀ ਕੀਤੀ ਅਤੇ ਕਈ ਫਜ਼ੂਲ ਗੱਲਾਂ ਵੀ ਕਹੀਆਂ। ਤਾਂ ਫਿਰ ਲੋਕ ਕੁਝ ਲੋਕ ਖਹਿਰੇ ਨੂੰ ਫਿਰ ਨਿੰਦਣ ਲੱਗ ਗਏ। ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਨੇ ਖਹਿਰੇ ਦੀ ਕਲਾਸ ਲਾ ਲਈ ਕਿ ਉਹ ਕੌਣ ਹੁੰਦਾ ਅਜਿਹੀ ਸਲਾਹ ਦੇਣ ਵਾਲਾ, ਕਿਉਂਕਿ ਰਾਜਾ ਵੜਿੰਗ ਵੀ ਪ੍ਰੋਟੈਸਟ ਵਾਲਿਆਂ 'ਚ ਸਭ ਤੋਂ ਅੱਗੇ ਸੀ। ਤਾਂ ਉਸ ਵਿੱਚ ਇਹ ਕਿਹਾ ਜਾ ਰਿਹਾ ਕਿ ਇੱਕ ਕਾਂਗਰਸੀ ਨੇ ਬੜੀ ਸੋਹਣੀ ਗੱਲ ਕਹੀ ਹੈ। ਉਹ ਕਹਿੰਦਾ ਨਾ ਲਵੇਂ ਭਰਾਵਾਂ ਦਾ ਅਤੇ ਰੋਵੇਂ ਯਾਰਾਂ ਨੂੰ। ਇਹ ਗੱਲ ਉਹਨੇ ਕਹੀ ਹੈ ਰਾਜਾ ਵੜਿੰਗ ਬਾਰੇ। ਉਹ ਇਹ ਕਹਿ ਰਿਹਾ ਸੀ ਕਿ ਰਾਜਾ ਵੜਿੰਗ ਦਾ ਵੀ ਨੰਬਰ ਲੱਗ ਸਕਦਾ, ਕਿਉਂਕਿ ਰਾਜਾ ਵੜਿੰਗ ਨੇ ਕੋਈ 1100 ਬੱਸਾਂ ਜੋ ਖਰੀਦੀਆਂ ਜਦੋਂ ਟਰਾਂਸਪੋਰਟ ਮਿਨਿਸਟਰ ਸੀਗੇ ਚਰਨਜੀਤ ਸਿੰਘ ਚੰਨੀ ਦੇ ਟਾਈਮ 'ਤੇ, ਉਹਨਾਂ ਦੇ ਚੇਸੀਆਂ ਜਿਹੜੀਆਂ ਉਹਨਾਂ ਨੇ ਬਣਵਾਈਆਂ ਰਾਜਸਥਾਨ ਤੋਂ, ਜਦਕਿ ਚੇਸੀਆਂ ਸਰਹੰਦ ਵੀ ਬਣਦੀਆਂ ਔਰ ਜਲੰਧਰ ਵੀ ਬਹੁਤ ਵੱਡਾ ਬੱਸਾਂ ਦੀਆਂ ਟਰੱਕਾਂ ਦੀਆਂ ਚੇਸੀਆਂ ਬਣਾਉਣ ਦਾ ਹੈਗਾ ਸੈਂਟਰ ਉਹਦੀ। ਫਿਰ ਇਸ ਸਰਕਾਰ ਨੇ ਪਹਿਲੇ ਇੱਕ ਅਫਸਰਾਂ ਦੀ ਕਮੇਟੀ ਬਣਾ ਕੇ ਇਨਕੁਆਇਰੀ ਕੀਤੀ, ਉਹਦੇ ਵਿੱਚ ਅਫਸਰਾਂ ਨੇ ਉਹਦੇ ਵਿਰੁੱਧ ਕੁਛ ਨਹੀਂ ਲੱਭਿਆ, ਪਰ ਉਹਨਾਂ ਨੇ ਸਰਕਾਰ ਨੇ ਹੁਣ ਇੱਕ ਨਵੀਂ ਹੋਰ ਕਮੇਟੀ ਬਣਾ ਕੇ ਦੂਜੀ ਇਨਕੁਆਇਰੀ ਆਰਡਰ ਕੀਤੀ ਹੋਈ ਹੈ। ਉਹਦੇ ਵਿੱਚ ਦੇਖਿਆ ਜਾਏਗਾ ਕਿ ਕੀ ਲੱਭਦਾ। ਇਸ ਤੋਂ ਇਲਾਵਾ ਬੜੀ ਲੰਬੀ ਲਿਸਟ ਹੈ ਮੰਤਰੀਆਂ ਦੀ। ਵਿਜੇ ਇੰਦਰ ਸਿੰਗਲਾ ਜੋ ਐਜੂਕੇਸ਼ਨ ਮਿਨਿਸਟਰ ਸਨ, ਉਹਨਾਂ 'ਤੇ ਵੀ ਬੜੇ ਸੀਰੀਅਸ ਦੋਸ਼ ਲੱਗੇ ਹੋਏ ਹਨ। ਕੋਈ 1000 ਕਰੋੜ ਦਾ ਉਹਨਾਂ ਦਾ ਸਕੈਂਡਲ ਅਖਬਾਰਾਂ ਵਿੱਚ ਚਰਚਾ 'ਚ ਹੈ। ਰਾਣਾ ਗੁਰਮੀਤ ਸੋਢੀ ਅਤੇ ਬਲਬੀਰ ਸਿੱਧੂ, ਇਹ ਦੋ ਮੰਤਰੀ ਜਿਹੜੇ ਨੇ, ਇਹਨਾਂ ਨੇ ਚਾਹੇ BJP ਜੁਆਇਨ ਕਰ ਲਈ ਹੈ। ਰਾਣਾ ਸੋਢੀ 'ਤੇ ਪੰਚਾਇਤ ਦੀ ਜ਼ਮੀਨ ਨੂੰ 2 ਵਾਰੀ ਵੇਚਣ ਦਾ FIR ਦਰਜ ਹੋਈ ਹੈ, ਚਾਹੇ ਉਹ ਕੇਸ ਹਰਿਆਣੇ ਵਿੱਚ ਦਰਜ ਹੋਇਆ ਹੋਇਆ, ਪਰ ਉਹਦੇ BJP ਵਿੱਚ ਜਾਣ ਨਾਲ ਇਹਨਾਂ ਕੇਸਾਂ ਬਾਰੇ ਉੱਪਰ ਕਾਰਵਾਈ ਜਿਹੜੀ ਹੈ ਰੁਕੀ ਹੋਈ ਹੈ। ਇਸੇ ਤਰ੍ਹਾਂ ਹੀ ਬਲਬੀਰ ਸਿੱਧੂ ਜੋ ਕਿ ਹੈਲਥ ਮਿਨਿਸਟਰ ਸਨ, ਤੋ ਹੈਲਥ ਡਿਪਾਰਟਮੈਂਟ ਵਿੱਚ ਕਾਫੀ ਕੁਝ ਪਰਚੇਜ਼ ਹੁੰਦੀਆਂ ਹਨ ਅਤੇ ਉਹਨਾਂ ਉੱਪਰ ਹੋਰ ਕੁਛ ਜ਼ਮੀਨਾਂ ਦੇ ਦੱਬਣ ਦੇ ਵੀ ਦੋਸ਼ ਹੈਗੇ। ਅਤੇ ਇਸ ਤੋਂ ਇਲਾਵਾ ਰਾਜਕੁਮਾਰ ਵੇਰਕਾ ਜੋ ਵੇਰਕੇ ਤੋਂ 3 ਵਾਰੀ MLA ਬਣ ਚੁੱਕੇ ਨੇ ਅਤੇ ਮਿਨਿਸਟਰ ਸਨ, ਉਹ ਵੀ ਚਲੇ ਗਏ। ਸ਼ਾਮ ਸੁੰਦਰ ਅਰੋੜਾ ਇੰਡਸਟਰੀ ਮਿਨਿਸਟਰ ਨੇ ਇੱਕ ਇੰਡਸਟਰੀ ਦਾ ਪਲਾਟ ਬੜਾ ਘੱਟ ਕੀਮਤ 'ਤੇ ਆਪਣੇ ਕਿਸੇ ਨਜ਼ਦੀਕੀ ਨੂੰ ਵੇਚ ਦਿੱਤਾ, ਉਹਨਾਂ ਦੇ ਅਗੇਂਸਟ ਵੀ ਇਹ ਇਨਕੁਆਇਰੀ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਹ ਜਿਹੜੇ ਸਾਰੇ ਮੰਤਰੀ BJP 'ਚ ਚਲੇ ਗਏ, ਕੀ ਇਹਨਾਂ ਵਿਰੁੱਧ ਕਰਪਸ਼ਨ ਦੇ ਕੇਸਾਂ ਦੀਆਂ ਇਨਕੁਆਇਰੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ? ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਕੀ ਇਹ ਜ਼ੁਰਤ ਕਰਨਗੇ ਕਿ ਇਹਨਾਂ ਮੰਤਰੀਆਂ ਬਾਰੇ ਜਿਹੜੇ ਮੰਤਰੀ ਸਟੇਟ ਨੂੰ ਵੱਡਾ ਨੁਕਸਾਨ ਪਹੁੰਚਾ ਕੇ ਹੇਰਾ ਫੇਰੀਆਂ ਕਰਕੇ ਅਤੇ ਡਰ ਵਜੋਂ BJP ਚਲੇ ਗਏ, ਤਾਂ ਜੋ ਉਹਨਾਂ ਦੇ ਸਾਰੇ ਕੀਤੇ ਹੋਏ ਗਲਤ ਕੰਮ ਕੁਕਰਮਾਂ 'ਤੇ ਜਿਹੜਾ ਉਹ ਇੱਕ ਚਾਦਰ ਪੈ ਜਾਏ, ਉਹਦੀ ਕੋਈ ਗੱਲ ਨਾ ਕਰੇ? ਇੱਥੇ ਇੱਕ ਗੱਲ ਇਹ ਕਹਿਣੀ ਵੀ ਬੜੀ ਇੰਪੋਰਟੈਂਟ ਹੈ, ਉਹ ਇਹ ਹੈ ਕਿ ਅਮਰਿੰਦਰ ਸਿੰਘ ਖੁਦ ਭਾਵੇਂ ਇਮਾਨਦਾਰ ਨਹੀਂ ਅਤੇ ਉਹਨਾਂ 'ਤੇ ਕਈ ਵਾਰੀ ਦੋਸ਼ ਲੱਗਾ ਬਈ ਉਹ ਝੂਠ ਵੀ ਬਹੁਤ ਬੋਲਦੇ ਹਨ, ਪਰ ਉਹਨਾਂ ਦੀ ਇੱਕ ਗੱਲ ਬੜੀ ਸਭ ਨੂੰ ਵਧੀਆ ਲੱਗਦੀ ਹੈ ਕਿ ਉਹ ਇੱਕੋ ਹੀ ਇੱਕ ਮਿਨਿਸਟਰ ਹਨ ਜਿਹੜੇ ਇਹ ਕਹਿੰਦੇ ਹਨ ਕਿ ਮੇਰੇ ਕੋਲ 6 ਮਿਨਿਸਟਰਾਂ ਦੀਆਂ ਫਾਈਲਾਂ ਹਨ ਜਿਨ੍ਹਾਂ ਰਾਹੀਂ ਮੈਂ ਉਹਨਾਂ ਦੇ ਅਗੇਂਸਟ ਇਨਕੁਆਇਰੀ ਕਰਾਵਾਂਗਾ ਅਤੇ ਮੈਂ ਇਹ ਫਾਈਲਾਂ ਭਗਵੰਤ ਮਾਨ ਨੂੰ ਮਿਲ ਕੇ ਉਸ ਦੇ ਹਵਾਲੇ ਕਰਾਂਗਾ
ਤਾਂ ਜੇ ਇਹਨਾਂ ਦੇ ਵਿਰੁੱਧ ਇਨਕੁਆਇਰੀਆਂ ਹੋ ਸਕਣ। ਹੁਣ ਉਹਨਾਂ ਨੇ ਅੱਜ ਤੱਕ ਨਾਂ ਨਹੀਂ ਲਏ ਅਤੇ ਉਹ ਕਈ ਵਾਰੀ ਇਵੇਂ ਲੱਗਦਾ ਜਿਵੇਂ ਉਹ ਉਹਨਾਂ ਨੂੰ ਬਲੈਕਮੇਲ ਕਰਦੇ ਸੀ ਅਤੇ ਬਲੈਕਮੇਲ ਕਰਕੇ ਉਹਨਾਂ ਨੂੰ ਬੀਜੇਪੀ 'ਚ ਲੈ ਗਏ। ਉਹ ਮੰਤਰੀ ਇਹਨਾਂ ਦੀ ਪਾਰਟੀ 'ਚ ਪੰਜਾਬ ਲੋਕ ਕਾਂਗਰਸ 'ਚ ਕਿਉਂ ਨਹੀਂ ਆਏ? ਅਤੇ ਉਹਨਾਂ ਨੂੰ ਇਹਨਾਂ ਦੀ ਰਜ਼ਾਮੰਦੀ ਨਾਲ ਬੀਜੇਪੀ 'ਚ ਗਏ ਜਾਂ ਉਹ ਆਪ ਬਹੁਤ ਸਿਆਣੇ ਸੀ ਅਤੇ ਉਹਨਾਂ ਨੂੰ ਪਤਾ ਸੀ ਵੀ ਪੰਜਾਬ ਲੋਕ ਕਾਂਗਰਸ ਜਿਹੜੀ ਹੈ ਇਹਦਾ ਕੋਈ ਫਿਊਚਰ ਨਹੀਂ ਹੈਗਾ, ਔਰ ਉਹਨਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਜੀ ਤਾਂ ਅਮਿਤ ਸ਼ਾਹ ਦੀ ਕਠਪੁਤਲੀ ਹਨ ਅਤੇ ਉਹਦੀ ਹੀ ਖੇਡ ਖੇਡ ਰਹੇ ਸੀ, ਕਿਉਂਕਿ 4.5 ਸਾਲ ਜਦੋਂ ਉਹਨਾਂ ਦੇ ਆਪਣੇ ਪਰਿਵਾਰ ਦੇ 3 ਮੈਂਬਰਾਂ 'ਤੇ, ਉਹਨਾਂ ਦੀ ਪਤਨੀ, ਉਹਨਾਂ ਦੇ ਬੇਟੇ ਅਤੇ ਉਹਨਾਂ ਦੇ ਆਪਣੇ 'ਤੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਜਦ ਕੇਸ ਦਰਜ ਕਰ ਲਏ ਅਤੇ ਉਹਨਾਂ ਦੀਆਂ ਬਾਹਰਲੇ ਦੇਸ਼ਾਂ ਵਿੱਚ ਖਰੀਦੀਆਂ ਪ੍ਰਾਪਰਟੀਆਂ ਦਾ ਵੀ ਉਹਨਾਂ ਨੇ ਸਭ ਕੁਝ ਇਨਵੈਸਟੀਗੇਟ ਕਰਕੇ ਲੱਭ ਲਿਆ, ਤਾਂ ਫਿਰ ਕੈਪਟਨ ਅਮਰਿੰਦਰ ਸਿੰਘ 4.5 ਸਾਲ ਕੇਂਦਰ ਸਰਕਾਰ ਦੀ ਜਾਣੇ ਮੋਦੀ ਅਤੇ ਅਮਿਤ ਸ਼ਾਹ ਦੀ ਭਾਸ਼ਾ ਹੀ ਬੋਲਦੇ ਰਹੇ ਅਤੇ ਪੰਜਾਬ ਨੂੰ ਵੀ ਬਦਨਾਮ ਕਰਦੇ ਰਹੇ ਵੀ ਸਰਹੱਦ ਪਾਰ ਬੜੀ ਮਿਲੀਟੈਂਟ ਆ ਰਹੇ ਹਨ, ਟੈਰਰਿਸਟ ਆ ਰਹੇ ਹਨ, ਖਾਲਿਸਤਾਨੀ ਆ ਰਹੇ ਹਨ, ਖਾਲਿਸਤਾਨ ਦਾ ਪ੍ਰਚਾਰ ਹੋ ਰਿਹਾ। ਪਰ ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਹੈ, ਨਵੀਂ ਸਰਕਾਰ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤਾਂ ਇਹੋ ਜਿਹੀ ਕੋਈ ਸਟੇਟਮੈਂਟ ਨਹੀਂ ਦਿੰਦਾ ਜਿਹੜੇ 'ਚ ਕਿ ਉਹ ਖਾਲਿਸਤਾਨੀਆਂ ਦੀ ਗੱਲ ਕਰਦੇ ਹੋਣ। ਹੁਣ ਇਹ ਜਿਹੜਾ ਤੀਜਾ ਕੇਸ ਹੈ ਜੋ ED ਕੋਲ ਜਾ ਰਿਹਾ, ਪਹਿਲੇ ਸੁਖਪਾਲ ਪਹਿਰੇ ਦਾ ਗਿਆ ਸੀ। ਸੁਖਪਾਲ ਖਹਿਰੇ ਨੇ ਇੱਕ ਬੜੀ ਵਧੀਆ ਗੱਲ ਕਹੀ, ਉਹਨੇ ਕਿਹਾ ਵੀ ਜੇ ਅਸ਼ੂ ਤੋਂ ਹੋਏਗਾ ਇਮਾਨਦਾਰ ਤਾਂ ਫਿਰ ਉਹ ਕੇਸ 'ਚ ਕੁਛ ਨਹੀਂ ਨਿਕਲੇਗਾ ਅਤੇ ਧਰਨਿਆਂ ਦਾ ਕੋਈ ਫਾਇਦਾ ਨਹੀਂ, ਪ੍ਰੋਟੈਸਟ ਦਾ ਕੋਈ ਫਾਇਦਾ ਨਹੀਂ। ਉਹਨਾਂ ਨੇ ਕਿਹਾ ਮੇਰੇ 'ਤੇ ਵੀ ਕੇਸ ਰਜਿਸਟਰ ਹੋਇਆ ਔਰ ਖਹਿਰਾ 2 ਮਹੀਨੇ ਜੇਲ੍ਹ 'ਚ ਵੀ ਰਿਹਾ, ਉਸ ਤੋਂ ਬਾਅਦ ED ਨੂੰ ਕੁਛ ਨਹੀਂ ਲੱਭਿਆ ਅਤੇ ਉਹ ਸਾਫ਼ ਸੁਥਰਾ ਬਾਹਰ ਆ ਗਿਆ। ਔਰ ਹੁਣ ਜਿਹੜੇ ਹਵਾਲੇ ਵਾਲੇ ਕੇਸ ਬਣਨ ਦੀ ਸੰਭਾਵਨਾ ਹੈ, ਭਾਰਤ ਭੂਸ਼ਣ ਅਸ਼ੂ ਦਾ ਜਿਹੜਾ ਬਾਹਰ ਪੈਸੇ ਭੇਜਣ ਦਾ ਕੇਸ ਹੈ, ਇਹ ਮਨੀ ਲਵਾਂਡਰਿੰਗ ਦੇ ਹੇਠਾਂ ਆਉਂਦਾ। ਅਤੇ ਮਨੀ ਲਵਾਂਡਰਿੰਗ ਦਾ ਕੇਸ ਜਦੋਂ ED ਇਹਦੀ ਇਨਵੈਸਟੀਗੇਸ਼ਨ ਕਰੇਗੀ ਅਤੇ ਉਹਦੇ ਆਸ ਪਾਸ ਦੇ ਬੰਦਿਆਂ ਅਤੇ ਉਹਦੇ ਹਿੰਮਤ ਸੂਦ ਨੂੰ ਜਿਹੜਾ ਕਿ ਇਹ ਉਹਦੇ ਥਰੂ ਬਾਹਰ ਇਨਵੈਸਟਮੈਂਟ ਹੋਈ ਹੈ, ਉਹਨੂੰ ਵੀ ਜਿਸ ਵੇਲੇ ਇਨਵੈਸਟੀਗੇਟ ਕਰੇਗੀ ਅਤੇ ਕਾਫੀ ਕੁਝ ED ਨੂੰ ਲੱਭ ਜਾਏਗਾ। ਤਾਂ ਇਸ ਕਰਕੇ ਹੁਣ ਸਾਨੂੰ ਇਹ ਦੇਖਣਾ ਹੈ ਕਿ ਹੁਣ ਅਗਲਾ ਜਿਹੜਾ ਹੈਗਾ ED ਦੀ ਜਿਹੜੀ ਗਾਜ ਹੈ ਉਹ ਕਿਹਦੇ 'ਤੇ ਪੈਂਦੀ ਹੈ, ਕਿ ਵਿਜੇ ਸਿੰਗਲਾ, ਕਿ ਰਾਜਾ ਵੜਿੰਗ, ਹਾਂਜੀ ਬਾਕੀ ਤਾਂ ਜਿਹੜੇ ਮੰਤਰੀ ਐਕਸ ਮੰਤਰੀ ਜਿਹੜੇ ਅਮਰਿੰਦਰ ਦੀ ਸਰਕਾਰ ਵੇਲੇ ਮੰਤਰੀ ਸੀ ਉਹ ਤਾਂ ਸਿਆਣੇ ਸੀ ਅਤੇ ਉਹ ਪਹਿਲੇ ਹੀ ਬੀਜੇਪੀ ਚਲੇ ਗਏ, ਤਾਂ ਹੁਣ ਕੀ ਉਹਨਾਂ ਵਿਰੁੱਧ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ? ਕਿਉਂਕਿ ED ਨੂੰ ਇਹ ਵੀ ਦੇਖਣਾ ਪਏਗਾ ਕਿ ED ਉੱਪਰ ਹੁਣ ਬੜੀਆਂ ਵਿਅੰਗਾਤਮਕ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਸੋਸ਼ਲ ਮੀਡੀਆ 'ਤੇ। ਉਹ ਬੜੀ ਹਾਸੋਹੀਣੀ ਗੱਲ ਹੈ ਕਿ ਕੇਂਦਰ ਸਰਕਾਰ ਦੀ ਇੱਕ ਇਨਵੈਸਟੀਗੇਟਿਵ ਏਜੰਸੀ ਹੋਵੇ ਅਤੇ ਉਸ ਏਜੰਸੀ 'ਤੇ ਜਿਹੜੇ ਵਿਅੰਗਾਤਮਕ ਮਜ਼ਾਕੀਆ ਜਿਹੜੀਆਂ ਵੀਡੀਓ ਬਣਾ ਕੇ ਅਤੇ ਸਰਕੂਲੇਸ਼ਨ 'ਚ ਆਉਣ, ਉਹਦੇ ਨਾਲ ED ਦੀ ਆਪਣੀ ਸਾਖ ਜਿਹੜੀ ਹੈ ਲੋਕਾਂ ਦੇ ਮਨਾਂ ਵਿੱਚ ਉਹਦੀ ਗਿਰਦੀ ਜਾ ਰਹੀ ਹੈ, ਜਿਸ ਦਾ ਖਿਆਲ ਉਹਨਾਂ ਨੂੰ ਵੀ ਰੱਖਣਾ ਹੋਏਗਾ ਅਤੇ ਕੇਂਦਰ ਸਰਕਾਰ ਜੋ ED ਰਾਹੀਂ ਆਪਣੀ ਵਿਰੋਧੀ ਪਾਰਟੀਆਂ ਦੇ ਲੀਡਰਾਂ 'ਤੇ ਕੇਸ ਬਣਾਉਂਦੀ ਹੈ ਔਰ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਬਾਂਹ ਮਰੋੜ ਕੇ ਕਾਂਗਰਸ 'ਚੋਂ ਖਿੱਚ ਕੇ ਬੀਜੇਪੀ 'ਚ ਦਾਖਲ ਕਰਦੀ ਹੈ ਅਤੇ
उस नू भी ये सोचना पेगा कि हुण ईडी दा जिहड़ा बदनामी बहुत हो रही है ते ओ अजिहा किन्ना कुछ करे या ना करे। तो अज दी जिहड़ी चर्चा है उनू असी इत्थे समाप्त करदे हां। धन्यवाद।